मैं गुरदेव करके ਇੱਥੇ ਗੋਪਾਲ ਸਿੰਘ ਆਪਣਾ ਹਾਂਜੀ ਗੋਪਾਲ ਸਰ ਅੱਗੇ ਆਓ ਅੱਗੇ ਆ ਇੱਥੇ ਤੇ ਤੁਸੀਂ ਜੋ ਆ ਵੀ ਇਹਨਾਂ ਦਾ ਬਣਦਾ ਹੱਕ ਜ਼ਰੂਰ ਦਿਓ ਕਈ ਤੁਸੀਂ ਰੁਕਾਵਟਾਂ ਕੀਤੀਆਂ ਲੋਕ ਰਾਜ ਦੇ ਵਿੱਚ ਕੋਈ ਵੀ ਆ ਪਿਛਾਂ ਕਰ ਲਈਏ ਚਲੋ ਉਸ ਤੋਂ ਬਾਅਦ ਦੂਜਾ ਇਹ ਆਪਣਾ ਉਪਰਾਲਾ ਇਹ ਆ ਤੁਸੀਂ ਜਿਹੜੇ ਵੀ ਕਿਸਾਨ ਗਏ ਹੋਏ ਤੁਹਾਡੇ ਪਿੰਡ ਦੇ ਤੁਸੀਂ ਉਹਨਾਂ ਦੇ ਪਿੱਛੇ ਜਿਹੜੇ ਪਰਿਵਾਰ ਹੈ ਜਾਂ ਉਹਨਾਂ ਲਓ ਜੀ ਨਾਰਾ ਲਓ ਨਾਰਾ ਨਾਰਾ ਲਾਓ ਭਾਈ ਨਾਰਾ ਲਾਓ ਜੈ ਕਿਸਾਨ ਦਾ ਜੈ ਕਿਸਾਨ ਜੈ ਜਵਾਨ ਦੇ ਨਾਰੇ ਲਾਓ ਜੈ ਜਵਾਨ ਜੈ ਕਿਸਾਨ ਜੈ ਜਵਾਨ ਜੈ ਕਿਸਾਨ ਜੈ ਜਵਾਨ ਜੈ ਕਿਸਾਨ ਜੈ ਜਵਾਨ ਜੈ ਕਿਸਾਨ ਬੜੇ ਸੋਨ ਲਿਖਿਆ ਕਿ ਅਸੀਂ ਦੇਸ਼ ਦੇ ਰਾਖੇ ਆ ਅਸੀਂ ਕੋਈ ਖਾਲਿਸਤਾਨੀ ਨਹੀਂ ਆ ਅਸੀਂ ਅੱਤਵਾਦੀ ਨਹੀਂ ਆ ਉਹ ਤੁਸੀਂ ਕਿਹਨੂੰ ਮੈਸੇਜ ਦੇਣਾ ਚਾਹੁੰਦੇ ਦੇਖੋ ਅਸੀਂ ਤੁਸੀਂ ਸਾਡੇ ਸਾਰੇ ਬੈਨਰ ਹੁਣੇ ਲੱਗ ਜਾਣੇ ਅਸੀਂ ਇਹ ਸਾਰੇ ਅਸੀਂ ਪੋਜ਼ਿਟਿਵ ਤਰੀਕੇ ਨਾਲ ਕਿਹਾ ਅਸੀਂ ਕਿਸੇ ਵੀ ਮੋਦੀ ਗੋਦੀ ਜਾਂ ਮੋਦੀ ਦੇ ਨੈਗੇਟਿਵ ਜਾਂ ਗਵਰਨਮੈਂਟ ਦੇ ਨੈਗੇਟਿਵ ਕੋਈ ਵੀ ਬੈਨਰ ਨਹੀਂ ਬਣਾਇਆ ਅਸੀਂ ਸਿਰਫ ਪੋਜ਼ਿਟਿਵਿਟੀ ਰੱਖੀ ਆ ਔਰ ਸਾਡਾ ਜਿਹੜਾ ਵਿਸ਼ਾ ਆ ਜਿਹੜਾ ਅਸੀਂ ਕੰਮ ਕਰਨ ਜਾ ਰਹੇ ਹਾਂ ਕਿ ਜਵਾਨ ਕਿਸਾਨ ਦੇ ਨਾਲ ਖੜ੍ਹਾ ਆ ਇਸ ਲੋੜ ਦੇ ਮੌਕੇ ਦੇ ਵਿੱਚ ਇਹ ਸਾਡੇ ਜਿਹੜੇ ਜਿੰਨੇ ਵੀ ਬੈਨਰ ਆ ਇਹੋ ਹੀ ਦਰਸਾਉਂਦੇ ਆ ਸਰ ਜਿਹੜੀ ਫੌਜ ਆ ਹਮੇਸ਼ਾ ਡਿਸਿਪਲਿਨਡ ਫੋਰਸ ਜਿਹੜੀ ਸਭ ਤੋਂ ਵੱਧ ਡਿਸਿਪਲਿਨਡ ਮੰਨੀ ਜਾਂਦੀ ਹੈ ਤਾਂ ਇਹ ਜਿਹੜਾ ਤੁਸੀਂ ਉੱਥੇ ਜਾ ਰਹੇ ਹੋ ਇਹਦੇ ਲਈ ਕੋਈ ਖਾਸ ਹਿਦਾਇਤਾਂ ਵੀ ਜਾਰੀ ਕੀਤੀਆਂ ਨੇ ਕਿ ਜਵਾਨਾਂ ਨੇ ਕਿਸ ਤਰੀਕੇ ਦੇ ਨਾਲ ਜਾਣਾ ਹੈ ਜਿਸ ਤਰ੍ਹਾਂ ਹੁਣ ਇੱਥੇ ਸਪੀਚ ਕੀਤੀ ਜਾ ਰਹੀ ਸੀ ਕਿ ਅਸੀਂ ਟ੍ਰੈਫਿਕ ਨਿਯਮ ਜਿਹੜੇ ਉਹਨਾਂ ਨੂੰ ਫੋਲੋ ਕਰਕੇ ਦਿੱਲੀ ਤੱਕ ਪਹੁੰਚਣਾ ਬਿਲਕੁਲ ਜਿਵੇਂ ਤੁਸੀਂ ਸੋਚ ਸਕਦੇ ਤੁਸੀਂ ਦੇਖੇ ਹੋਣੇ ਕਿ ਆਰਮੀ ਦੀ ਕੌਨਵਾਈਆਂ ਲੰਬੀਆਂ ਲੰਬੀਆਂ ਚੱਲਦੀਆਂ ਇਹ ਉਸੇ ਤਰ੍ਹਾਂ ਹੀ ਚੱਲਣਗੀਆਂ ਅਸੀਂ ਹਰ 2 ਘੰਟਿਆਂ ਬਾਅਦ ਬ੍ਰੇਕ ਦੇਵਾਂਗੇ ਰੁਕਾਂਗੇ ਅਸੀਂ ਸ਼ਾਮ ਤੱਕ ਪਹੁੰਚਣਾ ਸਾਨੂੰ ਕੋਈ ਜਲਦੀ ਨਹੀਂ ਗਾ ਇਸੇ ਕਰਕੇ ਅਸੀਂ 1 ਦਿਨ ਫ੍ਰੀ ਰੱਖਿਆ ਉੱਥੇ ਪਹੁੰਚਣ ਲਈ ਔਰ ਕੋਈ ਵੀ ਟ੍ਰੈਫਿਕ ਨਿਯਮ ਸਾਡਾ ਜਿਹੜਾ ਇੱਕ ਆਫਿਸਰ ਇੰਚਾਰਜ ਹੁੰਦਾ ਹੈ ਕੌਨਵਾਈ ਕਮਾਂਡਰ ਉਹ ਸਾਡੇ ਕੌਨਵਾਈ ਕਮਾਂਡਰ ਨਿਯੁਕਤ ਕਰ ਦਿੱਤੇ ਗਏ ਆ ਔਰ ਉਸ ਉਹਨਾਂ ਦੇ ਕੰਟਰੋਲ ਦੇ ਵਿੱਚ ਹੀ ਇਹ ਸਾਰੀਆਂ ਗੱਡੀਆਂ ਜਾਣਗੀਆਂ ਔਰ ਉੱਥੇ ਰਾਤ ਨੂੰ ਵੀ ਰਹਿਣ ਦਾ ਵੀ ਜਿਹੜਾ ਪ੍ਰੋਗਰਾਮ ਹੈ ਉਹ ਆਪੇ ਸਾਰਾ ਕੁਝ ਕੋਆਰਡੀਨੇਟਡ ਹੈ ਸਾਰੇ ਅਸੀਂ ਪਲੈਨਡ 'ਤੇ ਚੱਲ ਰਹੇ ਹਾਂ ਪੂਰੇ ਡਿਸਿਪਲਿਨ ਦੇ ਨਾਲ ਇਹ ਤੁਸੀਂ ਇਹ ਸਮਝ ਲਓ ਕਿ ਜਿਵੇਂ ਆਰਮੀ ਦੀ ਇੱਕ ਯੂਨਿਟ ਜਾ ਰਹੀ ਹੈ ਛੋਟੀ ਜੀ ਔਰ ਇੱਕ ਕੰਪਨੀ ਜਾ ਰਹੀ ਹੈ ਉਸ ਤਰ੍ਹਾਂ ਹੀ ਅਸੀਂ ਮੂਵਮੈਂਟ ਕਰ ਰਹੇ ਹਾਂ ਭਾਵੇਂ ਤੁਸੀਂ ਬਾਈਕ ਦੇ ਵਿੱਚ ਬੋਲਦੇ ਹਾਂਜੀ ਸਰ ਆਪਣਾ ਨਾਮ ਔਰ ਜਿਹੜਾ ਤੁਹਾਡਾ ਦਿੱਲੀ ਜਾਣ ਦਾ ਮੁੱਖ ਮੰਤਵ ਕੀ ਆ ਕਿੰਨੇ ਕੁ ਸਾਬਕਾ ਫੌਜੀ ਜਾ ਰਹੇ ਨੇ ਔਰ ਕਿਉਂ ਤੁਸੀਂ ਉੱਥੇ ਜਾ ਰਹੇ ਹੋ ਕਿਉਂ ਤੁਸੀਂ ਸੋਚਿਆ ਕਿ ਤੁਹਾਨੂੰ ਉੱਥੇ ਜਾਣਾ ਚਾਹੀਦਾ ਮੇਰਾ ਨਾਮ ਕਰਨਲ ਸਰਬਰਿੰਦਰ ਸਿੰਘ ਸੰਧੂ ਜਿਹੜੀ ਸਾਬਕਾ
एक साडा एक ग्रुप है सबका रिटायर्ड ऑफिसर JCO ते जवान सबका भरावां दा सबका जवानां दा असी तकरीबन 190 तो 100 दे विच जेड़े सबका सैनिक आ अज असी जा रहे हां किसानां दी सपोर्ट दे विच। तुहानू पता ही है कि पंजाब एक ऐसी स्टेट है जिहदे विच किसान ते जवान नूं अलग नहीं कर सकते। एक परिवार आपां सारे साडे इत्थे जिहड़े आ सारे पिंडां दे जवान है और हर किसी का सका भरा जां कोई कज़न उस फैमिली दे विच किसान है क्योंकि साडा मुख जिहड़ा पेशा शुरू तो रहा आ ये दोनों ही रहे आ किसानी ते जवानी। ये संभव तौर ये नैचुरल आ कि असी साढ़े जिहड़े भरा किसान जिन्हां दे जिहड़े प्रोटेस्ट कर रहे आ तीन जिहड़े किसान कानून है उन्हां दी प्रोटेस्ट दे विच असी उन्हां दी मदद करिए। असी जिवें मदद कर रहे हां साढ़े नाल कुछ ग्रुप जलंधरों भी साढ़े एक सबका किसान सबका जवान कट्ठे होणगे ते चंडीगढ़ों भी साढ़े नाल आ रहे हैं। साडा मकसद पहला आ कि असी इत्थों कुछ उन्हां सानूं जिहड़ी डिमांड आई सी असी सर्वे उत्थों कीता किस किस चीज़ की लोड़ है। उत्थे वैसे किसी चीज़ की लोड़ नहीं गी सानूं पता आ पर कदी कदी दुध की इमीजिएट लोड़ पै जाती है ते असी तकरीबन लख सवा लख रुपए का टिंट मिल्क असी वेरका वाले ने डायरैक्ट करके वो लैके जा रहे हैं कभी भी एमरजेंसी के यूज़ कर सकते हैं। दूजा असी उत्थों पता लगा कि सफाई जिहड़ी आ उत्थे एक प्रॉब्लम हो रही है उहदे लई असी डस्टबिन लैके जा रहे हैं एक ट्रक दे विच ते नाल ही सफाई का मटीरियल डस्टबिन असी उत्थे छड्ड आवांगे। असी बैग्स लैके जा रहे हैं पॉली बैग्स जिन्हां दे विच समान उहदा वड्डे वड्डे बैग वो असी नाल असी सफाई वाले भी लैके जा रहे हैं प्रोफेसनल पेड और ये सारी साडी सवेरे मुहिम 10 बजे शुरू होएगी। सारा दिन असी उत्थे जिहड़ी एरिए दी आ वो सफाई करनी आ और चुक चुक के जिहड़ा भी समान आ वो बैग बैगां दे विच जिहड़े पॉलीथीन दे उहनां च पा के वो असी जिहड़ी साडी गड्डी ट्रक जा रहा उहदे विच उहनूं सही जगह ते बाहर सुट के आउणा और नाल असी डस्टबिन जिहड़े आ उत्थे प्लेस कर देणे आ। तो साडा बेसिकली मकसद उहदे बाद साडे कोल तकरीबन 3 लाख रुपया प्लस इहदे बाद बच जांदा जिहड़ा असी खालसा एड नूं डोनेट कर रहे सारिआं दी साडिआं दी जिहड़ा इत्थों आ रहा जलंधर ग्रुप चंडीगढ़ ग्रुप सारिआं दी कंट्रीब्यूशन है और ये सारा असी इकट्ठा करके असी सानू फीडबैक मिलिया कि जिहड़ा खालसा एड है वह बहुत वधिया यूटिलाइजेशन करता है असी ये पैसे उन्हां नूं खालसा एड नूं दे देणे आ वो आपे जिस हिसाब नाल उन्हां ठीक लगता इस्तेमाल करते रहणगे। और असी कल शाम उत्थे अज रात नूं भी उत्थे हाँ परसों साडा जिहड़ा ਅਸੀਂ ਸਾਰੇ ਵਾਪਸ ਆਉਂਦੇ ਕਿੰਨੇ ਕੁ ਸਾਬਕਾ ਫੌਜੀ ਔਰ ਕਿੰਨੀਆਂ ਕੁ ਗੱਡੀਆਂ ਦਾ ਜਿਹੜਾ ਕਾਫਲਾ ਉਹ ਇੱਥੋਂ ਜਿਹੜਾ ਰਵਾਨਾ ਹੋਏਗਾ ਸਾਡੇ ਕੋਲ ਅਸਲ ਸਾਡੇ ਕੋਲ ਹੁਣ ਬੰਦੇ ਆ ਇੱਥੇ ਜਿਹੜੇ ਇਕੱਠੇ ਹੋਏ ਉਹ ਤਾਂ 350 ਤੋਂ ਜ਼ਿਆਦਾ ਆ ਪਰ ਅਸੀਂ ਸਾਰਿਆਂ ਨੂੰ ਨਹੀਂ ਲੈ ਕੇ ਜਾਣਾ ਚਾਹੁੰਦੇ ਅਸੀਂ ਰਿਸਟ੍ਰਿਕਟ ਕੀਤਾ ਕੋਈ 80 ਤੋਂ 90 ਪਲੱਸ 10 ਸਾਡੇ ਜਿਹੜੇ ਸਫਾਈ ਵਾਲੇ ਕਰਕੇ ਅਤੇ ਸਾਡੀਆਂ ਕੋਈ 12 ਤੋਂ 13 14 ਗੱਡੀਆਂ ਸਿੰਧੂ ਬਾਰਡਰ ਤੇ ਜੇ ਅਸੀਂ ਸਕਸੈਸ ਮਿਲ ਗਈ ਸਾਨੂੰ ਅਸੀਂ ਫਿਰ ਟਿਬਰੀ ਜਿਹੜਾ ਦੂਜਾ ਬਾਰਡਰ ਹੈ ਟਿਗਰੀ ਉਹਦੇ ਤੇ ਵੀ ਫਿਰ ਦੂਜਾ ਜਿਹੜਾ ਗਰੁੱਪ ਹੈ ਟਿਗਰੀ ਫਿਰ 15 ਥੋੜੇ ਦਿਨਾਂ ਬਾਅਦ ਇਹਨਾਂ ਨੂੰ ਅਸੀਂ ਉੱਥੇ ਸਫਾਈ ਕਰਨ ਦਾ ਧਿਆਨ ਕਰੀਏ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਰਿੰਦਰ ਸਿੰਘ ਅਸੀਂ ਐਕਸ ਸਰਵਿਸਮੈਨ ਕਿਸਾਨ ਯੂਨੀਅਨ ਦੇ ਨਾਲ ਹਾਂ। ਅਸੀਂ ਅੰਮ੍ਰਿਤਸਰ ਤੋਂ ਹੁਣ ਦਿੱਲੀ ਜਾ ਰਹੇ ਹਾਂ। ਜੋ ਇਹ ਕਾਲੇ ਕਾਨੂੰਨ ਮੋਦੀ ਨੇ ਕਿਸਾਨਾਂ ਉੱਤੇ ਥੋਪੇ ਹਨ ਇਹ ਵਾਪਸ ਲੈ ਜਾਣ। ਜੇ ਵਾਪਸ ਨਾ ਕੀਤੇ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਇਹ ਜਲਦੀ ਤੋਂ ਜਲਦੀ ਨਰਿੰਦਰ ਮੋਦੀ ਨੂੰ ਬੇਨਤੀ ਹੈ ਕਿ ਇਹ ਕਾਨੂੰਨ ਵਾਪਸ ਲੈ ਜਾਣ। ਅਸੀਂ ਆਪਣੇ ਐਕਸ ਸਰਵਿਸਮੈਨ ਜੋ ਪੂਰੀ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਅਸੀਂ ਚਾਲੇ ਪਾ ਰਹੇ ਹਾਂ ਅਤੇ ਦਿੱਲੀ ਪਹੁੰਚ ਕੇ ਅਸੀਂ ਆਪਣੀ ਉੱਥੇ ਜੋ ਵੀ ਆਪਾਂ ਉੱਥੇ ਲੀਕੀ ਹੋਈ ਕਾਰਵਾਈ ਦੇ ਨਾਲ ਅਸੀਂ ਉੱਥੇ ਸਫਾਈ ਦਾ ਅਭਿਆਨ ਕਰਾਂਗੇ। ਨਾਲ ਅਸੀਂ ਕਿਸਾਨ ਯੂਨੀਅਨ ਦੀ ਜੋ ਵੀ ਮੁਸ਼ਕਲਾਂ ਆ ਉਹਨਾਂ ਨੂੰ ਹੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨਲ ਇਕਬਾਲ ਸਿੰਘ ਸੰਧੂ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਬੋਲ ਰਿਹਾ ਹਾਂ। ਅਸੀਂ ਅੱਜ ਦਿੱਲੀ ਲਈ ਰਵਾਨਾ ਹੋ ਰਹੇ ਹਾਂ। ਤਕਰੀਬਨ 300 ਤੋਂ ਜ਼ਿਆਦਾ
ਸਾਬਕਾ ਸੈਨਿਕ ਜਾ ਰਹੇ ਹਾਂ। ਸਾਡਾ ਜਾਣ ਦਾ ਮਕਸਦ ਇਹ ਹੈ ਕਿ ਮੋਦੀ ਸਰਕਾਰ ਨੂੰ ਦੱਸਣਾ ਕਿ ਕਿਸਾਨਾਂ ਦੇ ਨਾਲ ਜਵਾਨ ਵੀ ਖੜ੍ਹੇ ਹਨ, ਜਿਵੇਂ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ ਸੀ ਜੈ ਜਵਾਨ ਜੈ ਕਿਸਾਨ। ਉਸੇ ਚੀਜ਼ ਨੂੰ ਮਕਸਦ ਵਿੱਚ ਰੱਖਦੇ ਹੋਏ ਅਸੀਂ ਚਾਹੁੰਦੇ ਹਾਂ ਕਿ ਜਿਹੜੇ 3 ਕਾਨੂੰਨ ਹੈ ਉਹਨਾਂ ਨੂੰ ਰੱਦ ਕੀਤਾ ਜਾਵੇ ਅਤੇ MSP ਦੇ ਜਿਹੜੀ ਨਵਾਂ ਕਾਨੂੰਨ ਬਣਾਇਆ ਜਾਵੇ ਤਾਂ ਕਿ ਕਿਸਾਨਾਂ ਨਾਲ ਅੱਗੇ ਤੋਂ ਧੋਖਾ ਨਾ ਹੋ ਸਕੇ। ਅਸੀਂ ਤਕਰੀਬਨ 1.5 ਲੱਖ ਤਾਂ ਦੁੱਧ ਲੈ ਕੇ ਜਾ ਰਹੇ ਹਾਂ, ਸੁੱਕਾ ਧੁੱਪ ਝਾੜੂ ਡਸਟਬਿਨ ਅਤੇ ਹੋਰ ਜੋ ਜ਼ਰੂਰੀ ਵਸਤਾਂ ਹੈ ਉਹ ਲੈ ਕੇ ਜਾ ਰਹੇ ਹਾਂ ਅਤੇ ਇਸ ਤੋਂ ਇਲਾਵਾ ਅਸੀਂ ਤਕਰੀਬਨ 3 ਲੱਖ ਰੁਪਇਆ ਕੈਸ਼ ਜੋ ਸਿੱਖ ਏਡ ਹੈ ਉਹਨਾਂ ਨੂੰ ਦੇਵਾਂਗੇ, ਜੋ ਵੀ ਚੀਜ਼ਾਂ ਕਿਸਾਨਾਂ ਨੂੰ ਚਾਹੀਦੀਆਂ ਹੈ ਉੱਥੇ ਤਾਂ ਕਿ ਇਸਤੇਮਾਲ ਕਰ ਸਕਣ। ਸੋ ਕਿਰਪਾ ਕਰਕੇ ਬੈਨਰ ਲੈ ਕੇ ਖੜੇ ਹੋ ਜਾਈਏ। ਆਪਣਾ ਨਾਮ ਅੱਜ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਐਕਸ ਸਰਵਿਸਮੈਨ ਯੂਨੀਅਨ ਵੈਲਫੇਅਰ ਰਜਿਸਟਰਡ ਪੰਜਾਬ ਅੰਮ੍ਰਿਤਸਰ ਦਾ ਜਨਰਲ ਸਕੱਤਰ ਗੋਪਾਲ ਸਿੰਘ ਕੋਟਲਾ ਸੁਲਤਾਨ ਸਿੰਘ। ਸੋ ਅੱਜ ਆਪ ਜੀ ਨੂੰ ਪਤਾ ਹੈ ਸਾਡੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਜੋ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਸੈਂਟਰ ਗੌਰਮੈਂਟ ਵੱਲੋਂ, ਕਿਉਂਕਿ ਪਹਿਲਾਂ ਜਿਹੜਾ ਨਾਰਾ ਲਾਲ ਬਹਾਦਰ ਸ਼ਾਸਤਰੀ ਨੇ ਜੈ ਜਵਾਨ ਜੈ ਕਿਸਾਨ ਦਾ ਦਿੱਤਾ ਸੀ ਅਤੇ ਉਹਦੇ ਕਰਕੇ ਦੇਸ਼ ਦਾ ਜਿਹੜਾ ਜੈ ਕਿਸਾਨਾਂ ਨੇ ਵੀ ਅਤੇ ਜਵਾਨਾਂ ਨੇ ਵੀ ਪੂਰਾ ਦੇਸ਼ ਨੂੰ ਬੁਲੰਦੀਆਂ 'ਤੇ ਪਹੁੰਚਾਇਆ। ਪਰ ਅੱਜ ਸੈਂਟਰ ਗੌਰਮੈਂਟ ਦੇ ਜਿਹੜੇ ਕਾਲੇ ਕਾਨੂੰਨ 3 ਲਾਗੂ ਕੀਤੇ ਗਏ ਨੇ, ਇੱਕ ਜਿਹੜਾ ਪਹਿਲਾ ਕਾਨੂੰਨ ਆ ਵੀ ਪਹਿਲਾਂ ਕੋਈ ਲਿਮਿਟ ਸੀ, ਲਿਮਿਟ ਦੇ ਨਾਲ ਕੋਈ ਵੀ ਜਮ੍ਹਾਂਬੰਦੀ ਕਰ ਸਕਦਾ ਸੀ, ਉਹਦੀ ਕੋਈ ਲਿਮਿਟ, ਅੱਜ ਉਹ ਲਿਮਿਟ ਨੂੰ ਅਨਲਿਮਿਟਡ ਕਰ ਦਿੱਤਾ ਗਿਆ ਮੋਦੀ ਸਾਹਿਬ ਵੱਲੋਂ। ਤੀਸਰਾ ਬਿਜਲੀ ਦਾ ਕਾਨੂੰਨ ਆਪਣੇ ਹੱਥ 'ਚ ਲੈਣਾ ਚਾਹੁੰਦਾ, ਜਿਹੜਾ ਗਰੀਬਾਂ ਨੂੰ ਕਿਸਾਨਾਂ ਨੂੰ ਇਹ ਸਟੇਟਾਂ ਦਿੰਦੀਆਂ ਸੀ ਉਹਦੇ 'ਤੇ ਵੀ ਆਪਣਾ ਕਬਜ਼ਾ ਕਰਨਾ ਚਾਹੁੰਦਾ। MSP ਦੇ ਨਾਂ 'ਤੇ ਵੀ ਧੋਖਾ ਦਿੱਤਾ ਜਾ ਰਿਹਾ। ਸੋ ਪਹਿਲਾਂ 2 ਮਹੀਨੇ ਪੰਜਾਬ ਦੇ ਵਿੱਚ, ਹੁਣ ਅੱਜ 21 ਦਿਨ ਹੋ ਚੁੱਕੇ ਆ ਦਿੱਲੀ ਨੂੰ ਘੇਰਾ ਪਾਇਆ ਕਿਸਾਨਾਂ ਵੱਲੋਂ। ਇਸੇ ਕੜੀ ਨੂੰ ਅੱਗੇ ਤੋਰਦੇ ਹੋਏ ਅੰਮ੍ਰਿਤਸਰ ਜ਼ਿਲ੍ਹਾ ਦੇ ਹਜ਼ਾਰਾਂ ਹੀ ਕਿਸਾਨ ਅੱਜ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜਨ ਵਾਸਤੇ ਦਿੱਲੀ ਨੂੰ ਕੂਚ ਕਰ ਰਹੇ ਨੇ, ਜਿਹਦੇ ਵਿੱਚ ਜਾ ਕੇ ਦਿੱਲੀ ਨੂੰ ਹੋਰ ਘੇਰਾ ਪਾਇਆ ਜਾਵੇ ਇਹਨਾਂ ਲੀਡਰਾਂ ਨੂੰ, ਇਹਨਾਂ ਸਰਕਾਰਾਂ ਨੂੰ ਜਿਨ੍ਹਾਂ ਨਿਕੰਮੇ ਕਾਨੂੰਨ ਆਪਣੇ ਕਾਲੇ ਕਾਨੂੰਨ ਲਾਗੂ ਕਰਨਾ ਚਾਹੁੰਦੀਆਂ। ਉਸ ਕਾਨੂੰਨ ਨੂੰ ਰੋਕਣ ਵਾਸਤੇ ਆਪਾਂ ਸਾਰੇ ਹੀ ਐਕਸ ਸਰਵਿਸਮੈਨ ਉਹਨਾਂ ਦੀ ਮਦਦ ਕਰਨ ਵਾਸਤੇ ਕਿਸਾਨਾਂ ਦੀ ਜਾ ਰਹੇ, ਉਹਨਾਂ ਦੇ ਮੋਢੇ ਨਾਲ ਮੋਢਾ ਜਾ ਖੜ੍ਹਾ ਕਰਕੇ ਆਪਾਂ ਸਾਥ ਦੇਵਾਂਗੇ, ਇਸ ਕਾਨੂੰਨ ਨੂੰ ਰੱਦ ਕਰਾ ਕੇ ਦਿੱਲੀਓਂ ਵਾਪਸ ਆਵਾਂਗੇ। ਵਰਨਾ ਇਹ ਆਪਾਂ ਉਹਨਾਂ ਦੇ ਕੋਈ ਵੀ ਸੰਸ਼ੋਧਨ ਜਾਂ ਉਹਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਕਰਾਉਣਾ ਚਾਹੁੰਦੇ, ਉਹਨੂੰ ਮੁੱਢ ਤੋਂ ਰੱਦ ਕਰਾਉਣਾ ਚਾਹੁੰਦੇ। ਇਸ ਕਰਕੇ ਆਪ ਸਾਰੇ ਹੀ ਅੰਮ੍ਰਿਤਸਰ ਜ਼ਿਲ੍ਹਾ ਦੇ ਸਾਰੇ ਸਾਬਕਾ ਸੈਨਿਕ, ਰਸਤੇ ਵਿੱਚ ਵੀ ਇਹ ਕਾਫਲਾ ਵੱਧਦਾ ਜਾਊਗਾ, ਸਾਰੇ ਪੰਜਾਬ ਦੇ ਸਾਬਕਾ ਕਿਸਾਨ ਜਿਹੜੇ ਸੈਨਿਕ ਆ ਉੱਥੇ ਮਦਦ ਕਰਨ ਵਾਸਤੇ ਜਾ ਰਹੇ, ਮੋਢੇ ਨਾਲ ਮੋਢਾ ਖੜਾ ਲਾ ਕੇ ਆਪਾਂ ਖੜਾ ਹੋਵਾਂਗੇ ਅਤੇ ਉੱਥੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦਾਂਗੇ ਵੀ ਆਪਾਂ ਇਹ ਕਾਲੇ ਕਾਨੂੰਨ ਜਿਹੜੇ ਰੱਦ ਕਰਾ ਕੇ ਹੀ ਵਾਪਸ ਆਵਾਂਗੇ। ਸੋ ਇਹ ਸਾਡਾ ਨਾਰਾਬਾਦ ਜੈ ਕਿਸਾਨ ਜੈ ਜਵਾਨ। ਮੈਂ ਐਕਸ ਸਰਵਿਸਮੈਨ ਵੈਲਫੇਅਰ ਯੂਨੀਅਨ ਰਜਿਸਟਰ ਪੰਜਾਬ ਅੰਮ੍ਰਿਤਸਰ ਦਾ ਜਨਰਲ ਸਕੱਤਰ ਗੋਪਾਲ ਸਿੰਘ ਕੋਟਲਾ ਸੁਲਤਾਨ ਸਿੰਘ। ਸੋ ਸਾਡੇ ਸਾਰੇ ਹੀ ਨੁਮਾਇੰਦੇ ਦਰਜਾ ਬਦਰਜਾ ਸਾਰੇ ਹੀ ਸਾਡੇ ਪ੍ਰਧਾਨ ਸਾਹਿਬ ਸੂਬੇਦਾਰ ਮੇਜਰ ਜਸਪਾਲ ਸਿੰਘ ਜੀ ਅਤੇ ਨਾਲ ਜਿੰਨੇ ਵੀ ਸਾਡੇ ਅਹੁਦੇਦਾਰ ਆ ਅਤੇ ਜਿੰਨੇ ਸਾਬਕਾ ਸੈਨਿਕ ਆ, ਆਪ ਜੀ ਨੂੰ ਵੇਖੋ ਨਜ਼ਰ ਆ ਰਹੇ ਬੜੀ ਵੱਡੀ ਤਾਦਾਦ ਦੇ ਵਿੱਚ, ਆਪਾਂ ਉੱਥੇ ਦਿੱਲੀ ਪਹੁੰਚਣਾ ਅਤੇ ਕਿਸਾਨਾਂ ਦੇ ਨਾਲ ਖੜ੍ਹੇ ਹੋ ਕੇ ਉਹਨਾਂ ਦੇ ਮੋਢੇ ਨਾਲ ਮੋਢਾ ਖੜ੍ਹਾ ਕਰਕੇ ਉਹਨਾਂ ਦੀ ਮਦਦ ਕਰਨੀ ਅਤੇ ਕਾਲੇ ਕਾਨੂੰਨ ਰੱਦ ਕਰਾਉਣੇ ਆਪਾਂ ਰਲ ਮਿਲ ਕੇ, ਅਤੇ ਜੈ ਕਿਸਾਨ ਅਤੇ ਜੈ ਜਵਾਨ ਦਾ ਨਾਰਾ ਬੁਲੰਦ ਕਰਨਾ ਅਤੇ ਸਰਕਾਰਾਂ ਨੂੰ ਦੱਸ ਦੇਣਾ ਵੀ ਅਸੀਂ ਇਕੱਠੇ ਹਾਂ, ਇੱਕ ਸਾਥ ਹਾਂ ਅਤੇ ਕਾਲੇ ਕਾਨੂੰਨ ਵਾਪਸ ਲੈਣ ਲਈ ਮਜਬੂਰ ਕਰ ਦਾਂਗੇ ਉਹਨਾਂ ਨੂੰ ਸਰਕਾਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।